ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਬਾਰਡਰ ਦੇ ਉੱਤੇ ਖੜੇ ਹਾਂ। ਅਪਡੇਟ ਮੈਂ ਕਿਹਾ ਦੇ ਦਈਏ ਸੰਗਤ ਨੂੰ, ਕਿਉਂਕਿ ਸੰਗਤ ਵੇਖਦੀ ਹੁੰਦੀ ਹੈ, ਤਵੱਕੋ ਰੱਖਦੀ ਹੁੰਦੀ ਹੈ ਵੀ ਕਿਸ ਤਰੀਕੇ ਦੇ ਹਾਲਾਤ ਨੇ ਔਰ ਕਿਸ ਤਰੀਕੇ ਦੇ ਨਾਲ ਸਾਰਾ ਸਿਲਸਿਲਾ ਚੱਲ ਰਿਹਾ। ਜਥਾ ਰੋਜ਼ ਆਉਂਦਾ ਹੈ ਬਾਰਡਰ ਦੇ ਉੱਤੇ। ਇਸ ਵੇਲੇ ਸੰਗਤ ਜਿਹੜੀ ਹੈਗੀ ਆ ਜਥੇ ਦੇ ਰੂਪ ਦੇ ਵਿੱਚ ਉਹਨਾਂ ਨੇ ਲੰਗਰ ਛਕਿਆ, ਔਰ ਸਾਡੇ ਵੀਰ ਨੇ ਜਿਹੜੇ ਮੁਲਾਜ਼ਮ ਵੀਰ ਉਹ ਵੀ ਲੰਗਰ ਛਕ ਰਹੇ ਆ, ਕਿਉਂਕਿ ਗਰਮੀ ਕਾਫੀ ਵੱਧ ਚੁੱਕੀ ਹੈ ਔਰ ਗਰਮੀ ਦੇ ਵਿੱਚ ਸਰੀਰਕ ਤੌਰ ਦੇ ਉੱਤੇ ਵੀ ਥਕਾਵਟ ਹੋ ਜਾਂਦੀ ਹੈ। ਸਰੀਰ ਵੀ ਮੰਗ ਕਰਦਾ ਹੈ ਭੋਜਨ ਖਾਣੇ ਦੀ। ਬਾਬਾ ਜੀ ਰੋਜ਼ ਪਹੁੰਚ ਜਾਂਦੇ ਆ ਲੈ ਕੇ ਪਲੇਟਾਂ। ਗੰਨੇ ਦਾ ਰਸ ਕਿੱਥੇ ਆ? ਅੱਛਾ ਜੀ, ਕਿਆ ਬਾਤ ਹੈ, ਗੰਨੇ ਦਾ ਰਸ ਵੀ ਲੈ ਕੇ ਆਏ ਨੇ। ਅੱਛਾ ਜੀ, ਲੱਸੀ ਵੀ ਚੱਲਦੀ ਹੁੰਦੀ ਹੈ ਗੰਨੇ ਦਾ। ਇੱਧਰ ਇਹੀ ਕੀ ਹੈ ਜੀ, ਮਿੱਠਾ ਦਲੀਆ ਕੀ ਹੈ ਇਹ? ਚੌਲ ਹੈ, ਗੁੜ ਵਾਲੇ। ਅੱਛਾ ਜੀ, ਲਓ ਜੀ, ਕਿਆ ਬਾਤ ਹੈ ਜੀ। ਆਈ ਹੋਪ ਕਿ ਹੁਣ ਮਹਿਕ ਉੱਥੇ ਤੱਕ ਜਾ ਰਹੀ ਹੋਣੀ ਜਿੱਥੇ ਤੱਕ ਤੁਸੀਂ ਵੇਖ ਰਹੇ ਹੋ। ਜਜ਼ਬਾਤਾਂ ਦੀ ਮਹਿਕ ਤਾਂ ਪਹੁੰਚ ਹੀ ਜਾਂਦੀ ਹੈ। ਹੈ ਜੀ, ਆਸੀ ਦੀਆਂ ਪਿੰਨੀਆਂ ਖਾ ਰਿਹਾ ਬਾਬਾ ਜੀ। ਇੰਨੀ ਗਰਮੀ ਹੋਈ ਪਈ ਹੈ, ਹਾਲੇ ਵੀ ਆਸੀ ਦੀਆਂ ਪਿੰਨੀਆਂ ਚੱਲ ਰਹੀਆਂ। ਆਹ ਦੇਖੋ ਜੀ ਬਾਬਾ ਜੀ, ਪੁਰਾਣੀਆਂ ਖੁਰਾਕਾਂ ਖਾਧੀਆਂ ਬਾਬਾ ਜੀ ਨੇ, ਸਰੀਰ ਕਾਇਮ ਹੈ ਪੂਰਾ। ਇੰਨੀ ਗਰਮੀ ਚ ਵੀ ਆਲਸੀ ਦੀਆਂ ਪਿੰਨੀਆਂ ਚੱਲਦੀਆਂ। ਇੱਧਰ ਸਾਡੀਆਂ ਭੈਣਾਂ ਬੈਠੀਆਂ ਤੇ ਬਜ਼ੁਰਗ, ਔਰ ਬਜ਼ੁਰਗਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਦੇਖੋ ਤੁਸੀਂ, ਔਰ ਅੱਜ ਕੱਲ੍ਹ ਦੇ ਜਿਹੜੇ ਕੋਠੀਆਂ 'ਚ ਰਹਿੰਦੇ ਬਜ਼ੁਰਗ ਹੈ ਉਹਨਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਦੇਖਿਓ ਤੁਸੀਂ, ਉਹਨਾਂ ਦੇ ਚਿਹਰੇ ਮੁਰਝਾਏ ਹੋਏ ਮਿਲਣਗੇ। ਤੇ ਇੱਧਰ ਸਾਡੇ ਬਾਬੇ, ਬਾਬਾ ਜੀ ਨੇ ਮੂੰਹ ਬੰਦ ਕਰ ਲਿਆ, ਇੱਕ ਦੰਦ ਦਿਖ ਰਹੇ ਨਾ ਬਾਬਾ ਜੀ ਦਾ। ਬਾਬਾ ਜੀ ਚੱਕਰ ਨੀ ਕੋਈ, ਸੰਗਤ ਆਪਣੀ ਹੈ। ਇਹ ਜਿਹੜੀ ਖੂਬਸੂਰਤੀ ਹੈ ਨਾ, ਇਹ ਪੈਸਿਆਂ ਨਾਲ ਨੀ ਮਿਲਦੀ। ਬੇਸ਼ੱਕ ਤੁਹਾਡਾ ਇੱਕ ਦੰਦ ਦਿਖ ਰਿਹਾ, ਪਰ ਇਹ ਕਰੋੜਾਂ ਦਾ ਹੈ ਨਾ। ਜਿਹਨਾਂ ਦੇ ਸਾਰੇ ਦੰਦ ਲਵਾਏ ਨਾ ਨਕਲੀ, ਉਹਨਾਂ ਕੋਲ ਇੰਨੀ ਖੂਬਸੂਰਤੀ ਨੀ ਹੈਗੀ। ਦੋ ਤੋਂ ਬਾਬਾ ਜੀ ਨੂੰ ਦੇ ਦੋ ਇੱਕ ਪਿੰਨੀ। ਬਾਬਾ ਜੀ ਕਹਿੰਦੇ ਪ੍ਰਸ਼ਾਦਾ ਨੀ ਛਕਿਆ ਜਾਣਾ ਬਾਬਾ ਜੀ ਨੂੰ, ਉਹ ਛਕਦੇ ਨੀ ਹੈਗੇ। ਬਾਬਾ ਜੀ ਦੇ ਨਾਲ ਅਸੀਂ ਬਹੁਤ ਸੋਹਣੀ ਗੱਲਬਾਤ ਕੀਤੀ ਹੈ ਜੀ ਆਫਲਾਈਨ, ਕਿਉਂਕਿ ਕਈ ਵਾਰੀ ਨੈਟਵਰਕ ਦਾ ਇਸ਼ੂ ਥੋੜਾ ਜਿਹਾ ਆ ਜਾਂਦਾ, ਇਸ ਕਰਕੇ ਆਫਲਾਈਨ ਰਿਕਾਰਡ ਕੀਤੀ ਆ, ਤੇ ਉਹ ਗੱਲਬਾਤ ਵੀ ਅਸੀਂ ਪਾਵਾਂਗੇ ਯੂਟਿਊਬ ਤੇ ਵੀ ਤੇ ਫੇਸਬੁੱਕ ਤੇ ਵੀ ਤੁਸੀਂ ਸੁਣ ਸਕਦੇ ਹੋ, ਕਿਉਂਕਿ ਬਾਬਾ ਜੀ ਨੇ ਜਿਹੜੀਆਂ ਲੜਾਈਆਂ ਵੀ ਲੜੀਆਂ ਨੇ। ਬੰਗਲਾਦੇਸ਼ ਜਦੋਂ ਆਜ਼ਾਦ ਹੋਇਆ ਤੇ ਉਹਦੇ ਵਿੱਚ ਜਿਹੜੀ ਮੁੱਖ ਭੂਮਿਕਾ ਸੀਗੀ ਜਨਰਲ ਸੁਬੇਗ ਸਿੰਘ ਹੋਰਾਂ ਦੀ, ਜਿਹੜੇ ਸ਼ਹੀਦ ਹੋਏ 1984 ਦਰਬਾਰ ਸਾਹਿਬ ਅਟੈਕ ਦੇ ਵਿੱਚ, ਤੇ ਉਹਨਾਂ ਦੀ ਮੁੱਖ ਭੂਮਿਕਾ ਸੀਗੀ, ਤੇ ਉਹਨਾਂ ਦੇ ਬਾਬਤ ਅਸੀਂ ਡੂੰਘੀਆਂ ਵਿਚਾਰਾਂ ਕੀਤੀਆਂ ਨੇ ਤੇ ਉਹ ਵੀ ਰੱਖਾਂਗੇ, ਆਫਲਾਈਨ ਰਿਕਾਰਡ ਕੀਤੀ ਆ। ਹਾਂਜੀ, ਇਹ ਵੀ ਜਥਾ ਤੁਹਾਨੂੰ ਦੱਸ ਦਈਏ ਜੀ, ਇਹ ਜ਼ਰੂਰ ਦੱਸ ਦਈਏ, ਮੈਂ ਲਾਈਵ 'ਚ ਵੀ ਇਹ ਪਾ ਦਿਆਂਗਾ। ਸੋ ਜਥੇ ਦੇ ਨਾਲ ਅਸੀਂ ਉਂਝ ਵੀ ਗੱਲਬਾਤ ਕਰਾਂਗੇ, ਕਿਉਂਕਿ ਸਾਰਾ ਜਥਾ ਹੈ ਭਾਈ ਜਗਤਾਰ ਸਿੰਘ ਜੀ ਹਵਾਰਾ ਹੋਰਾਂ ਦੇ ਪਿੰਡ ਤੋਂ ਆਇਆ, ਔਰ ਕੱਲ੍ਹ ਰਾਤ ਸਮਾਗਮ ਵੀ ਹੋਇਆ ਉੱਥੇ। ਸਮਾਗਮ ਵੀ ਹੋਇਆ ਜੀ, ਕੱਲ੍ਹ ਰਾਤ ਗੁਰਮਤਿ ਸਮਾਗਮ ਹੋਇਆ ਉੱਥੇ, ਕਥਾਵਾਚਕ ਕੀਰਤਨੀ ਉੱਥੇ ਪਹੁੰਚੇ ਹੈ, ਤੇ ਉਹਨਾਂ ਦੇ ਪਿੰਡ ਤੋਂ ਤੁਸੀਂ ਆਏ ਹੋ ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ, ਔਰ ਮੈਗਜ਼ੀਨ ਤੁਸੀਂ ਵੇਖ ਰਹੇ ਹੋ। ਸੋ ਇੱਕ ਸਪੈਸ਼ਲ ਗੱਲਬਾਤ ਵੀ ਇਹਨਾਂ ਦੇ ਨਾਲ ਅਸੀਂ ਜ਼ਰੂਰ ਕਰਾਂਗੇ। ਫਿਲਹਾਲ ਇੱਕ
ਹਾਂਜੀ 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 ਬਿਲਕੁਲ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਫਲਸਫਾ ਦੇਗ ਤੇਗ ਫਤਿਹ, ਦੇਗ ਵੀ ਆ ਤੇ ਤੇਗ ਵੀ ਆ। ਸੋ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਹੈ ਉਹਨੇ ਫੈਸਲਾ ਲੈਣਾ, ਔਰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਰੋਜ਼ ਡਿਊਟੀ ਦਿੰਦੇ ਨੇ, ਔਰ ਦੂਜੇ ਪਾਸੇ ਚੰਡੀਗੜ੍ਹ ਦੇ ਮੁਲਾਜ਼ਮ ਟੋਪੀਆਂ ਦਿਖਾਈ ਦੇ ਰਹੀਆਂ ਨੇ, ਬੈਰੀਕੇਡਸ ਦੇ ਦੂਜੇ ਪਾਸੇ ਹੈਲਮੈਟਸ ਚਮਕ ਰਹੇ ਨੇ, ਔਰ ਇੱਧਰ ਸਾਡੇ ਵੀਰ ਅਤੇ ਸੇਵਾ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਪੁੱਛਣ ਜਾ ਰਹੇ ਨੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਇਹ ਵੀ ਸਾਡੇ ਹੀ ਵੀਰ ਨੇ। ਔਰ ਭਾਈ ਜਗਤਾਰ ਸਿੰਘ ਜੀ ਹਵਾਰਾ ਹੋਰਾਂ ਦੇ ਪਿੰਡ ਤੋਂ ਇਹ ਜਥਾ ਆਇਆ ਹੋਇਆ, ਔਰ ਬਾਬਾ ਜੀ ਬਹੁਤ ਸੋਹਣੇ, ਅੱਜ ਦਵਾਲਾ ਵੀ ਚਿੱਟਾ ਹੀ ਬੰਨਿਆ ਹੋਇਆ, ਚਿੱਟਾ ਦਾੜਾ ਚਿੱਟਾ ਹੀ ਚੋਲਾ ਤੇ ਕਰਮ ਵੀ ਚਿੱਟਾ ਹੀ ਆ। ਠੀਕ ਖਾਲਸਾ ਜੀ ਫਤਿਹ, ਛੱਗ ਨਹੀਂ ਆ ਗਿਆ ਬਸ ਭਾਈ ਕੁੰਡ। ਠੀਕ ਹੈ ਜੀ ਸੰਗਤ ਜੀ, ਅਤੇ ਅਸੀਂ ਫਿਰ ਇੱਕ ਸਪੈਸ਼ਲ ਗੱਲਬਾਤ ਵੀ ਕਰਾਂਗੇ, ਤੁਹਾਨੂੰ ਹਾਲਾਤ ਵਿਖਾ ਰਹੇ ਸੀਗੇ, ਆਹ ਦੇਖੋ ਤੁਸੀਂ ਰਸ ਚੱਲਦਾ ਜੀ ਪੂਰਾ ਗੰਨੇ ਦਾ, ਕਿੱਦਾਂ ਲੱਗਿਆ ਕਿ ਹਲੇ ਕਰਨਾ ਹਲੇ ਕਰਨਾ ਛੱਕਣਾ ਹਲੇ, ਪੁਲਿਸ ਦੀ ਡਰੈਸ ਵਰਗਾ ਅੱਜ ਰਸ ਆਇਆ, ਜੈ ਜੈ ਪੁਲਿਸ ਦਾ ਡਰੈਸ ਦਾ ਰੰਗ ਹੈ ਨਾ, ਆਹ ਦੇਖੋ ਤੁਸੀਂ ਬਿਲਕੁਲ ਮੈਚ ਕਰਦਾ, ਪਰ ਚਲਾ ਗਿਆ ਆਫੀਸਰ ਥੋੜਾ ਜਿਹਾ ਮੁਲਾਜ਼ਮ ਹੈਗੇ ਆ ਪੁਲਿਸ ਦੇ, ਪਰ ਕੋਈ ਨੀ ਇਹ ਤਾਂ ਗੁਰੂ ਦਾ ਲੰਗਰ ਹੈ ਜੀ, ਸ਼ਰਮਾਣਾ ਕਾਹਦਾ, ਜਦੋਂ ਲੰਗਰ ਖਾ ਲਿਆ ਫਿਰ ਸ਼ਰਮਾਣਾ ਕਾਹਦਾ, ਔਰ ਇਹਦੇ ਉੱਤੇ ਤਾਂ ਸਾਰਿਆਂ ਦਾ ਹੀ ਹੱਕ ਹੈ ਜੀ, ਇਹ ਲੰਗਰ ਆ। ਸਰ ਵੈਸੇ ਦੇਖੋ ਬਿਲਕੁਲ ਮੈਚ ਕਰ ਰਿਹਾ ਤੁਹਾਡੀ ਡਰੈਸ ਦੇ ਨਾਲ, ਦਿਖਾਏ ਮਾੜੇ ਨੀਚੇ ਨੂੰ ਕਰਕੇ ਤੇ ਮੈਚਿੰਗ ਹੋਈ ਪਈ ਆ, ਆਹ ਦੇਖੋ ਤੁਸੀਂ ਠੀਕ ਹੈ ਜੀ, ਦੁਬਾਰਾ ਹਾਜ਼ਰ ਹੁੰਦੇ ਹਾਂ। ਸੋ ਨਾਲ ਦੀ ਨਾਲ ਇੱਕ ਕੋਸ਼ਿਸ਼ ਕਰੀ ਦੀ ਆ ਵੀ ਸਾਰਿਆਂ ਨੂੰ ਖੁਸ਼ ਵੀ ਰੱਖਿਆ ਜਾਵੇ, ਕਿਉਂਕਿ ਇਹ ਵੀ ਸਾਡੇ ਵੀਰ ਨੇ ਭਰਾ ਨੇ, ਉਹ ਸਾਰੇ ਪਹਿਲੀ ਗੱਲ ਆ ਇਨਸਾਨ ਨੇ, ਹਿੰਦੂ ਤੁਰਕ ਕਉ ਰਾਫ ਜੀ ਇਮਾਮ ਸਾਫੀ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਵੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਸਗਲੀ ਜੋਤ ਹਮਾਰੀ ਸਮਿਆਂ ਨਾਨਾ ਵਰਨ ਅਨੇਕਨ ਕਹੇ ਨਾਨਕ ਸੁਨ ਪਰਤਰ ਜੋਗੀ ਪਾਰ ਬ੍ਰਹਮ ਲਿਵੇਕਨ ਪਾਰ ਬ੍ਰਹਮ ਲਿਵੇਕਨ। ਸੁਮੇਰ ਪਰਬਤ ਦੇ ਉੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚ ਜਾਂਦੇ ਨੇ, ਔਰ ਮੱਕੇ ਮਦੀਨੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹੁੰਚ ਜਾਂਦੇ ਨੇ, ਤੇ ਉੱਥੇ ਕਾਜ਼ੀ ਪੁੱਛਦੇ ਆ ਵੀ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਕਿ ਸ਼ੁਭ ਅਮਲਾਂ ਵਜੋਂ ਦੋਨੋਂ ਰੋਈ, ਅਮਲ ਦੇਖੇ ਜਾਣੇ ਆ ਤੇ ਅਮਲ ਚਿੱਟੇ ਹੋਣੇ ਚਾਹੀਦੇ ਸ਼ੁੱਧ ਹੋਣੇ ਚਾਹੀਦੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੁੜਨ ਦੇ ਲਈ ਤੇ ਦੁਬਾਰਾ ਹਾਜ਼ਰ ਹੁੰਦੇ ਆ ਛੇਤੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।